की सोची जाना तू मतलब सोचता मैं गाना केड़ी चीज ते लिखा मतलब जीजे ते लिख लिख गाने अक गा वापे होर कोई मुद्दा मैं पाड़ दूं यार मुद्दा तो ठीक है पहले मैनू ऐ दस भी उरे का तो बिठाया ते उरे दा पापे मैं तैनू तां बिठायागा भी उच्चे थां मैं अपन हरेक चीज देखिया जिवें ट्रांसफार्मर दा ओह तितली उड्डी जांदियां ऐ अपन नवीं चीज ते गाने लिखांगे देख देख के जीजे जीजे तक गुजर दा गड़ासा लेके मगर पै जांदा अच्छा नवा मुद्दा पालदा फिर तू ते नवा मुद्दा पापे कोई हैगा ट्रेनिंगा च क्रांति सू तू ते तू मैं कहना कणक ते लिख आ पजैरो गड्डी हैगी पक्की कणक नूं अग लग जाऊगी ना बट्टा उत्त टप कुड़िए टप कुड़िए नहीं हुंदा नच कुड़िए हुंदा पक्की कणक नूं अग लग जाऊगी ना बट्टा उत्ते नच कुड़िए पापा कित्थे कणक नूं अग लग जू यार गिट्टे गिट्टे दा कणक च पानी पिआगा इह वी गल कित्थे लग जूगी पापे आपां सच्चाई जी पाउणे आ जिवें हुण इधर बठिंडे कणक का एक झूरू जा हो गया है ना डुब गया खराब हो गई कुड़ी पा दें कणक च कुड़ी कुड़ी तू तय कर फिर कुड़ी तू लै राजस्थान की ना पापा राजस्थान की नहीं छोले छूले खादियां ने उधर ही आप चंडीगढ़ की पाने चंडीगढ़ की जिड़िया जीना पादिया ने कुड़ी भी मॉडर्न कुड़ी पिंड प्यार हो गया जट्टा ने मुंडे न भी वह दुख दस रहा गा वह लिख दें लिख चलू वाला पापे सोहना जहा बना के लिखी सोहनी बनाऊंगा कहिंदा पिंड साजली च कणकां हो गई खराब कणकां हो गई खराब बिच हो गया गारा इत्थे ना ही चंडीगढ़ ही रह जा खराब हो जाणगे तेरे पैर कुड़े पैर कुड़े ठीक है ठीक है हाँ मित्रां नू याद आवे तेरा मित्रां नू याद आवे तेरा चंडीगढ़ शहर कुड़े वाह वाह तू तो आग बनू गल ओए ए जुड़ू पापे क्योंकि नाले विच किसानी ओ हो गई नाले विच कुड़ी हो गई इहदे विच ए आई चलदे ने अज कल ठीक है ठीक हां फिर आप मैं पाऊंगा खड़ जा दूजा पैरा ना इहदे विच ही पाऊंगा पापे हां सेती सेती कराला मंगणा तूते नाल तूते सनौरिए नाल तूते सनौरिए नाल मूहरे आजूगा सियाल कुड़े मूहरे आजूगा सियाल कुड़े असी कच्चे रंग जहे साडा काहदा नवा साल कुड़े क्यों बापे बहुत वधिया होर होर जोड़दा बापे तीजा पैरा जदों तैं फड़िया होर कोई नवी चीज इहदे जिवें आह इहदा कद लाहदा कुड़ी दा मैं हां इह टावर चलदे ने अजकल टावर बी एस एन नाल दे टावर टावर वर्गा तेरा कद मटियारे नहीं हाय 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 है ना ਵੀ ਐਸਾ ਨਾ ਟਾਵਰ ਦਾ ਕਦਾ ਕੱਦ ਮਟਿਆਰੇ ਨੀ ਜਦ ਮਿੱਤਰਾਂ ਨੂੰ ਹੱਥ ਪਾਵੇਂ ਜਿਵੇਂ ਟਰਾਂਸਫਾਰਮ ਮਾਰਦੇ ਨੇ ਸਾਂਟ ਕੁੜੇ ਸਾਂਟ ਕੁੜੇ ਤੂੰ ਰੱਖ ਲੈ ਗੱਭਰੂ ਦਾ ਖਿਆਲ ਕੁੜੇ ਅਸੀਂ ਕੱਚੇ ਰੰਗ ਜਿਹੇ ਸਾਡਾ ਕਾਹਦਾ ਨਵਾਂ ਸਾਲ ਆਏ ਹਾਏ ਤੂੰ ਤੇ ਇੱਕ ਮੈਂ ਤੈਨੂੰ ਉਹ ਕਹਿੰਦਾ ਸੀਗਾ ਕਿਹੜਾ ਵੀ ਵਿੱਚ ਬਦਮਾਸ਼ੀ ਜੀ ਵੀ ਪਾ ਹਾਂ ਬਦਮਾਸ਼ੀ ਗੁੰਡਾ ਕਰਦੀ ਜੀ ਤੂਤੇ ਨੂੰ ਤੇਰੇ ਮੋਟੀ ਬੇਸਨ ਕਰ ਗਈ ਤੇਰੀ ਅੱਖ ਮਟਿਆਰੇ ਨੀ ਸਾਰੇ ਹਥਿਆਰ ਛਡਾ ਤੇ ਤੂਤੇ ਹੱਥੋਂ 48 ਜ਼ਿਲ੍ਹਿਆਂ ਦੀ ਪੁਲਿਸ ਭਾਲਦੀ ਫਿਰਦੀ ਐ ਐਂ ਕਿੱਥੋਂ ਹੱਥ ਆਜੂ ਤੂਤਾ ਤੇਰਾ ਯਾਰ ਕੁੜੇ ਅਸੀਂ ਕੱਚੇ ਰੰਗ ਜਿਹੇ ਸਾਡਾ ਕਾਹਦਾ ਨਵਾਂ ਸਾਲ ਕੁੜੇ ਹਾਲ ਕੁੜੇ ਸਾਡਾ ਕਾਹਦਾ ਨਵਾਂ ਸਾਲ ਕੁੜੇ ਵਾਹ ਤੂਤਿਆ ਇਹ ਪਾਪੇ ਆਪਾਂ ਐਂ ਕਰਾਂਗੇ ਆਰਨੇਤ ਤੇ ਚੈਨਲ ਤੋਂ ਪਵਾ ਦਾਂਗੇ ਨਾਲੇ ਉਹਦਾ ਚੈਨਲ ਚੱਲ ਪਊਗਾ ਆਰਨੇਤ ਦਾ ਆਪਣੇ ਕਰਕੇ ਫਿਰ ਉਹ ਆਪਾਂ ਨੂੰ ਪੈਸੇ ਦਊਗਾ ਓਏ ਆਪਾਂ ਪਾਪੇ ਲੈਂਦੀ ਨਹੀਂ ਵਿਚਾਰੇ ਤੋਂ ਚਾਹ ਪਾਣੀ ਲੈ ਲਾਂਗੇ ਹਾਂ ਨਾਲੇ ਜਿਹੜੇ ਇੰਡਸਟਰੀ ਹੁੰਦੀ ਆ ਨਵੇਂ ਬੰਦੇ ਨੂੰ ਤਾਂ ਇਹ ਚਾਹ ਪਾਣੀ ਵੀ ਦਿੰਦੀ ਹੁੰਦੀ ਆ ਪਾਪੇ ਚੱਲ ਨਾਲੇ ਵਿਚਾਰੇ ਦਾ ਚੈਨਲ ਚੱਲ ਜੂ ਆਪਾਂ ਮੈਂ ਕਈ ਵਾਰੀ ਦੇਖਿਆਗਾ ਟਰਾਈ ਕਰਕੇ ਓਪੀਨੀਅਨ ਦੇ ਕੇ ਲੱਖਾਂ ਪ੍ਰਾਈਜ਼ ਵੀ ਜਿੱਤ ਸਕਦੇ ਹੋ ਲੋਟਸ 365 ਦੇ ਉੱਪਰ ਜਾ ਕੇ ਰਜਿਸਟਰ ਕਰੋ ਤੇ ਪਾਓ 365 ਰੁਪਏ ਦਾ ਬੋਨਸ ਇੱਥੇ ਤੁਹਾਨੂੰ ਮਿਲਦਾ 1-to-1 24-hour ਕਸਟਮਰ ਸਪੋਰਟ ਇੱਥੇ ਖੇਡਦੇ ਨੇ 10 ਮਿਲੀਅਨ
मिलियन तो भी ज्यादा यूजर। इतने क्रिकेट तो इलावा 200 होर भी प्लस क्वेश्चन आने जिन्होंने तुम अपने ओपीनियन देकर जित सकते हो बहुत सारे प्राइजेस। नवाबुद्दीन सदीकी, उर्वशी रटेला, काजल अग्रवाल, नेहा शर्मा, सुनील शेट्टी बड़े बड़े सैलीब्रिटी इन्हों के ब्रांड एंबेसडर ने। तो देर न करो, हमने रजिस्टर करो lottery365.in से, लिंक इन कमेंट पिन। कताना मेरे कलियर जा चुभी आंदा, तैनू मैं आखा सी मैं आपे तुर के आ जांदी। तू केड़ा मेरे साल दी मेरी गल मानदी है? तैनू कहा मूरे बह जा के। ए मूरे केड़ा, तू गद्दे लवा रखे ने? आहो भीरे दे साइकिल दा जदी बह जानी आ, हुणे बड़ा सूफा लवाया हैना। बे तू टकैरा होर ना मैथे को सिखवा ली, नाले मेरी गल सुन। भीरे वर्गा ना कोई नर्म बंदा नहीं हैगा पिंड च। जानदा मैं भीरे नू, बोली जांदा नाले मेरे साल दी गल सुन ला, कन्न खोल के मेरी। जिहनू चौरे नू ते पानी देना ना, तूर खड़ के देना, रिश्तेदार आए ने ताही ता कहनी ऐवें ना बोली जा। मैं भीरे नाल गल ता कर ली, हुण भागू नाल करके आऊं, फर्ज ता बनदा मेरा। भीरे नाल अपनी गल होई है, कोई ना भीरे जानदा सब कुछ, किवें गल किवें रखणे किवें गल। बे तार दे बस, घर सुनना पिया नहीं है, घरे भग जा। भग जू घरे भी चल। ਇਹਦਾ ਚਰਨ ਦੇ ਘਰ ਵਾਲਾ ਭਾਪੇ ਕਲਮਾਂ ਬੋਲਦੀਆਂ ਨੇ, ਐਂਟੀ ਚੜ ਕੇ ਆ ਗਏ ਹੁਣ ਭਾਵੇਂ ਉੱਤੇ ਭਾਗੂ ਤੇ। ਚੱਲ ਠੀਕ ਆ, ਤੂੰ ਗੀਤ ਲਿਖ ਯਾਰ। ਜਿਹੜਾ ਲਿਖਿਆ ਨੀ ਤੀ ਗਾਣਾ, ਉਹ ਚਿੱਟਾ ਜਾਖਰ ਗੋਸੀਆ ਹੈ, ਉਹਦਾ ਅਸਰਾ ਇਹੀ। ਅੱਛਾ, ਓ ਬਾਈ ਬਾਈ ਗੁਰੂ, ਓ ਆਇਆ ਮਿੰਦਰ, ਆ ਜਾ ਆ ਗਿਆ ਯਾਰ, ਜਾਨੋ ਕਰ ਲੈ ਕੰਮ ਤੂੰ ਤਾਂ। ਹੋਰ ਮਿੰਦਰ ਠੀਕ ਠਾਕ ਹੈ? ਹਾਂ ਬਾਈ ਠੀਕ ਹੈ। ਹੈਂ ਪਰ ਤੂੰ ਚੰਗੀ ਨਹੀਂ ਕਰੀ ਮੇਰੇ ਨਾਲ। दारू मिंदर करदा फिरदा मारदा गल्ला तू। चल कोई ना, हुण तू मैं कदे कुछ नहीं कहा ती है। आ क्यों नहीं कहा बई कुछ, साडी भी इज्जत यार, फिर उही गल करी जांदा तू। ਵੀਰਾ ਮਿਲ ਕੇ ਨਹੀਂ ਆਇਆ ਤੈਨੂੰ? ਲੈ ਵੀਰਾ ਮਿਲੇ ਦਾ ਕੀ ਆ, ਕਹਿਣੀ ਤੇ ਕਰਨ 'ਚ ਬਈ ਬਹੁਤ ਫਰਕ ਆ। ਪਰ ਹੁਣ ਤੈਨੂੰ ਮੈਂ ਕਰਕੇ ਦਿਖਾਊ, ਮੈਂ ਜਾਊਂਗਾ ਥਾਣੇ ਤੇਰੇ 'ਚ ਕਰਾਊਂ ਛੇੜਛਾੜ ਦਾ ਪਰਚਾ, ਫਿਰ ਤੂੰ ਲੋਟ ਆਏਗਾ। ਚਾ ਕਾਨੂੰ ਥਾਣੇ ਠੁਣੇ ਜਾਣਾ, 2-4 ਹਜ਼ਾਰ ਤੇ ਤੋਲੇ ਜਾਣਗੇ ਪੁਲਿਸ ਵਾਲੇ, 2-4 ਹਜ਼ਾਰ ਮਿੱਤੋਂ ਲੈ ਜਾਣਗੇ। ਐਂ ਕਰ ਡੱਬਾ ਚੱਕ ਲੈ। ਗੱਲ ਤਾਂ ਯਾਰ ਵੀਰੇ ਨਾਲ ਦੇਸੀ ਘਰ ਦੀ ਕੱਟੀ ਦੀ ਹੋਈ ਸੀ, ਤੂੰ ਨਹੀਂ ਮਿਲਣੀ ਤਾਂ ਕਿੱਥੋਂ ਦੇਊਗਾ, ਕੱਢੀ ਘਰ ਦੀ ਕਿੱਥੋਂ ਨਾ ਦੇਊਗਾ। ਹੈਂ ਤੂੰ ਇੰਨੇ ਉਹਦਾ ਕੰਮ ਸਾਰ ਲੈ। ਅੱਛਾ ਐਂ ਦੱਸ, ਪਿੰਡ ਵਾਲੇ ਠੀਕ, ਹਰਿਆਣੇ ਵਾਲੀ ਮਿਲ ਜੂ? ਉਹ ਮੈਨੂੰ ਕੀ ਪਤਾ, ਹੁਣ ਮੈਂ ਡੇਲੀ ਚੱਕਦਾ ਹਰਿਆਣੇ ਵਾਲੀ ਇੱਥੋਂ। ਚੱਲ ਚੰਗਾ ਯਾਰ, ਉਹ ਪਿੰਡੋਂ ਚੱਕ ਲਈ ਇੱਥੋਂ, ਲੈਣੀ ਲੂਈ ਦੇ ਦੂਗਾ ਤੈਨੂੰ। ਚੰਗਾ ਓਏ ਗੱਲ ਸੁਣ, ਹੁਣ ਨਿਬੜ ਗਿਆ ਆਪਣਾ, ਉਹ ਦੇਖਾਂਗੇ ਕੋਈ ਨਹੀਂ, ਇਹੋ ਜਿਹੇ ਮਸਲੇ ਵੀ ਨਿਬੜ ਜਾਂਦੇ ਨੇ ਯਾਰ, ਤੂੰ ਅਗਲਾ ਹੋਰੀ ਗੱਲ ਕਰਦਾ ਹੂੰ। ਮੇਰੇ ਸਾਲ ਦਾ ਨਵੀਂ ਟਟਾ ਵੈਰ ਖੜਾ ਹੋ ਗਈ ਤੜਕੀ ਤੜਕੀ, ਛੋਕਰਾ ਚੱਲ ਨਿਬੜ ਗਿਆ ਆਪਣਾ। ਇਹਨੇ ਤਾਂ ਜਲੂਸ ਕੱਟਿਆ ਹੋਇਆ ਚਾਰ ਨੂੰ, ਤੂੰ ਐਂ ਕਰ ਜਾ ਕੇ ਮੜ ਜਾ, ਝਾੜੂ ਮਾਰ ਦੇ, ਸਾਰੇ ਵਿਹੜੇ 'ਚ ਗੰਦ ਪਿਆ, ਮੇਰੇ ਤੋਂ ਤਾਂ ਭੈਣੇ ਕੁਛ ਨਹੀਂ ਹੋਇਆ, ਜ਼ੁਕਾਮ ਕਰਕੇ ਮੇਰਾ ਤਾਂ ਬੁਰਾ ਹਾਲ ਆ। ਹਾਂ ਜਾ ਕਰਦੇ ਮੜ ਜਾ ਕੰਮ, ਆਪਦੀ ਰਾਖੀ ਰੱਖਿਓ ਭਾਈ ਘਰ ਦੀ, ਮੈਂ ਤਾਂ ਹੁਣ 2 ਦਿਨ ਆਰਾਮ ਕਰਕੇ ਆਊਂਗਾ, ਸਹੁਰੇ ਜਾਊਂਗਾ। ਆ ਪੀਪੇ 'ਚ ਕੀ ਆ? ਕਿਉਂ ਤੈਨੂੰ ਹੁਣ ਸਾਰਾ ਕੁਝ ਖਾ ਕੇ ਲੈ ਕੇ ਜਾ ਕਰਾਂ ਪੀਪੇ 'ਚ ਕੀ ਪਾਇਆ, ਤੂੰ ਸੂਬੇਦਾਰ ਨਹੀਂ ਲੱਗੀ ਹੈ ਨਾ, ਫੇਰ ਕੀ ਗੁਨਾਹ ਕਰਤਾ ਜੇ ਪੁੱਛਤਾ, ਦੱਸ ਦੇ ਇਹਦੇ 'ਚ ਕੀ ਆ? ਬੋਲ ਕੀ ਆ, ਚਾ ਦੇਖ ਲੈ ਇਹ 'ਚ ਕਿਹੜਾ ਮੈਂ ਕਹਾ ਭਾਏ ਦਾ ਸੋਨਾ ਚੱਕੀ ਲੈ ਗਿਆ ਘਰ ਦਾ, ਹੈ ਕੁਛ ਤਾਂ ਹੋਣਾ ਹੀ।
ਪੰਜੀਰੀ ਲੈ ਗਿਆ 4 ਕਿਲੋ ਆਟੇ ਦੀ ਹੋਰ ਕੀ ਹੈ ਮੰਮੀ ਜੀ ਵਾਸਤੇ ਲੈ ਕੇ ਜਾਂਦਾ ਮੰਮੀ ਜੀ ਦਾ ਜਾਪਾ ਹੋਇਆ ਕਿਉਂ ਜੇ ਜਾਪਾ ਹੋਊਗਾ ਫੇਰ ਖਾਂਦਾ ਬੰਦਾ ਪੰਜੀਰੀ ਝੋਟੇ ਵਰਗੀ ਤਾਂ ਫਿਰਦੀ ਆ ਉਹ ਤੂੰ ਕਿੰਨੇ ਕੁ ਜਾਪੇ ਕਰਤੇ 4-4 ਪੀਪੇ ਪੰਜੀਰੀ ਦੇ ਖਾ ਗਈ ਤੂੰ ਜੇ ਮੈਂ ਪੰਜੀਰੀ ਖਾਈ ਹੁੰਦੀ ਨਾ ਹੱਟੀ ਕੱਟੀ ਹੁੰਦੀ ਅੱਧੀ ਨਹੀਂ ਰਹੀ ਜਿਸ ਦਿਨ ਦੀ ਇਸ ਘਰ ਚਾਹੀਏ ਹੋਰ ਰਹਿਣ ਦੇ ਫਿਰ ਰਹਿਣ ਦੇ ਆ ਬਣਾ ਲੈ ਹੱਥ ਤੂੰ ਹੈ ਆ ਬਣਾ ਲੈ ਹੱਥ ਨਾ ਮੈਂ ਕੀ ਕਿਹਾ ਤੈਨੂੰ ਦੱਸ ਕਸਰ ਛੱਡਦੇ ਰਹਿਣ ਨੂੰ ਹੈ ਅਜੇ ਤੂੰ ਹੱਟੀ ਕੱਟੀ ਨਹੀਂ ਗਈ ਤੇਰੇ ਹੱਡ ਨਿਕਲੇ ਤੇਰੇ ਹੈ ਮੁੰਡਾ ਸਾਡਾ ਦੁੱਧਾ ਕਰਤਾ ਅੱਧੀ ਘਰ ਦੀ ਮਾਲਕਣ ਆ ਮੈਂ ਤੈਨੂੰ ਮੈਂ ਹੁਣ ਰੱਖ ਦੇ ਗਰਦੌੜੀਆਂ ਦੇਣਾ ਘਰ ਦੀਆਂ ਹੈਗੀਆਂ ਦੁੱਧੀ ਘਰ ਦੀ ਮਾਲਕਣ ਨਾਲੇ ਹੋਰ ਕੱਲ ਦੀ ਭੂਤਨੀ ਸਤੀਰਾਂ ਨਾਲ ਜੱਫੇ ਚੁੱਪ ਕਰਕੇ ਕੰਮ ਕਰ ਲਿਆ ਕਰੋ ਆਪਦਾ ਬਣੀਏ ਘਰ ਦੀ ਮਾਲਕਣ ਓਹੋ ਮਸਾਂ ਦਿਮਾਗ ਖੁੱਲਿਆ ਮੇਰਾ ਕਰਤੀ ਭੈਣ ਤੜਕੀ ਸਾਰੇ ਕਸੇ ਦੀ ਨਾ ਮੈਂ ਕੀ ਕਿਹਾ ਹੋਰ ਕੀ ਇਹ ਪੈਰ ਗਾਹ ਪੱਟਾ ਵੀ ਨਹੀਂ ਹਲੇ ਮੈਂ ਪਹਿਲੇ ਮਾਰੀ ਛਿੱਕ ਤੈਨੇ ਸਾਰੀ ਪੱਟੀ ਵੇਸ਼ ਕਰਤੀ ਵੀਰੇ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਜ਼ੁਕਾਮ ਨਾਲ ਮਸਾਂ ਮੈਂ ਕੰਮ ਕਰਦੀ ਆ ਆਪਦੀ ਘਰ ਦੀ ਰਾਖੀ ਰੱਖਿਓ ਖੇਤਾਂ ਦਾ ਆਪਣਾ ਘਰ ਹੈ ਜਮਾਨਾ ਮਾੜਾ ਗਿਆ ਹੈ ਮੈਂ ਤਾਂ ਹੁਣ 2-4 ਦਿਨ ਲਾ ਕੇ ਆਉਂਗਾ ਮੈਂ ਤਾਂ ਸਹੁਰੇ ਜਾਣਾ ਆਪਦੇ ਬਹੂ ਲੈ ਕੇ ਆਉਣਾ ਆਪਦੀ ਕਿੱਥੇ ਜਾਣਾ ਸਹੁਰੇ ਜਾਣਾ ਭਾਈ ਆਪਦੇ ਮੈਂ ਵੀ ਜਾਊਂਗਾ ਤੂੰ ਕਿੱਥੇ ਨਾਲ ਜਾਵੇਂਗਾ ਮੈਨੂੰ ਤਾਂ ਦੱਸਦਾ ਮੇਰੀ ਦੋਨੇ ਰੱਖਦਾ ਉਹਦੇ ਫੋਨ ਕੀਤਾ ਸੀਗਾ ਮੈਂ ਲਾਇਆ ਤੇ ਮੈਨੂੰ ਤਾਂ ਦੱਸਿਆ ਵੀ ਨਹੀਂ ਮੈਂ ਜਾਊਂਗਾ ਮੈਨੂੰ ਵੀ ਪਤਾ ਮੈਂ ਕਿਹਾ ਪਤਾ ਨਹੀਂ ਕੋਟ ਜਾ ਕਿੱਧਰ ਪਾਈ ਫਿਰਦਾ ਹੁਣ ਪਤਾ ਲੱਗਿਆਗਾ ਤੂੰ ਉੱਥੇ ਅੰਬ ਲਵੇਂਗਾ ਜਾ ਕੇ ਯਾਰ ਤੂੰ ਅੰਬ ਲਵੇਂਗਾ ਯਾਰ ਜਿਹੀ ਜੀ ਤੇਰੀ ਉਹ ਹੈਗੀ ਉਹੀ ਜੀ ਮੇਰੀ ਹੈਗੀ ਮੇਰੇ ਤੋਂ ਬਿਨਾ ਕਿਵੇਂ ਲਿਆ ਮੈਂ ਤੂੰ ਨਾਲੇ ਆਉਂਦੀ ਨੀ ਮੇਰੇ ਤੋਂ ਬਿਨਾ ਜ਼ੋਰ ਲਾ ਲਈ ਪਰ ਤੂੰ ਤੇ ਮੈਂ ਕਹਿੰਦੀ ਨਾਲੇ ਮੈਂ ਬਾਅਦ ਚੱਲਦਾ ਉਹ ਮਾਸੀ ਦੇ ਕਿੱਥੇ ਆਪਣਾ ਮੇਗਾ ਵੱਡਿਆਂ ਦੀ ਗੱਲ ਜੀ ਯਾਰ ਤੇਰੀ ਕੀ ਰਿਸ਼ਤੇਦਾਰੀ ਆ ਉੱਤੇ ਉੱਥੇ ਕਬੂਤਰ ਦੇਖ ਲਈ ਫਿਰ ਚਾਚੇ ਰੋਕ ਲੈ ਤੂੰ ਤੈਨੂੰ ਇਹਨੂੰ ਕਾਹਨੂੰ ਭੇਜ ਦੇ ਆ ਕਾਹਤੇ ਚੱਲਾਂਗੇ ਆਪਾਂ ਜਾਣਾ ਕਾਹਤੇ ਬਸ ਤੇ ਜਾਊਂਗਾ ਹੋਰ ਕਾਹਤੇ ਜਾਊਂਗਾ ਮੈਂ ਆਹੀ ਤੈਨੂੰ ਕਹਣਾ ਤੂੰ ਉੱਥੇ ਪੁੱਤ ਗਰਮੀ ਦੇ ਕਿੱਥੇ ਧੱਕੇ ਖਾਂਦੇ ਆ ਮੈਂ ਤੜਕੇ ਆ ਦੂੰ ਤੜਕੇ ਤਾਂ ਤੂੰ ਆ ਜਾਏਗਾ ਮੈਂ ਤੇਰੇ ਮਾਰਾ ਨਹੀਂ ਆਂਦਾ ਮੈਂ ਤਾਂ ਭਾਬੀ ਦਾ ਮਾਰਾ ਜਾਣਾਗਾ ਆਪਾਂ ਮੋਟਰਸਾਈਕਲ ਲੈ ਜਾਂਦੇ ਆ ਹਰਮਨ ਵਾਲਾ ਮੈਨੂੰ ਕਿੱਥੇ ਆਉਂਦਾ ਮੋਟਰਸਾਈਕਲ ਮੈਂ ਚਲਾਉਂਗਾ ਕਿੱਥੇ ਵਿਚਾਰੇ ਨੂੰ ਬੱਸਾਂ 'ਚ ਲਈ ਫਿਰੇਗਾ ਖਰਗੋਸ਼ ਵਰਗੀ ਆ ਉਹ ਜਾ ਲਿਆ ਲਿਆ ਮੋਟਰਸਾਈਕਲ ਦਾ ਲਿਆ ਮੇਰਾ ਤੈਨੂੰ ਕਿਸ ਨੇ ਮੋਟਰਸਾਈਕਲ ਦੇਣਾ ਕਿਧਰੋਂ ਸਾਈਕਲ ਨਹੀਂ ਦੇਣਾ ਇੱਥੇ ਕਿਸੇ ਆੜੀਆ ਮੇਰਾ ਕੰਮੀ ਵਾਲਾ ਉਹ ਜਾਣ ਦਾ ਕਿੱਡਾ ਕਾੜੀਆ ਕੰਮੀ ਵਾਲਾ ਲਿਆ ਕਹਿੰਦਾ ਵੀ ਗੱਡੀ ਕਰਾ ਦੇ ਗੱਡੀ ਕਰਾ ਦੂ ਅੱਡੀ ਜਾ ਦੇ ਤੁਸੀਂ ਬਸਤ ਦਿਓ ਕਿਸੇ ਨਾਲ ਬਸਤ ਵੀ ਲਿਆ ਕਰੋ ਮੜਾ ਮੋਟਾ ਜਾ ਲਿਆ ਅੱਜ ਕੰਮ ਆਇਆ ਅਗਲਾ ਪੀਪਾ ਫੜ ਐ ਕਰੀ ਤੂੰ ਬਾਰੀ ਆ ਜੀ ਉੱਥੇ ਖੜ ਜੀ ਇਹਨੂੰ ਟਾਲ ਲਓ ਇੱਥੇ ਮੈਂ ਬੋਤ ਕੇ ਜੇ ਲੰਘ ਜਾਣਾ ਮਗਰ ਦੀ ਨਹੀਂ ਰੋਣਾ ਵਾ ਅੱਜ ਪੀਪਾ ਦੀ ਨਾਲ ਹੀ ਲੈ ਕੇ ਜਾਓ ਪੀਪਾ ਤੋਂ ਚੋਰੀਓ ਭੱਜ ਐ ਰੌਣਿਆ ਮੈਂ ਤਾਂ ਇਹ ਕਹਿੰਦਾ ਸੀਗਾ ਤੁਹਾਡੇ ਉੱਥੇ ਫਿਰ ਉਹ ਤਾਂ ਹੁਣ ਕਬੂਤਰ ਓਏ ਮਾਸੜਾ ਮੈਨੂੰ ਕਬੀਲਦਾਰੀ ਕਦਾ ਕੰਮ ਸਾਂਢ ਤਾਂ ਠੀਕ ਕਰ ਲਵੇ ਇੱਕ ਭੈਣ ਮਰਾ ਵੇ ਤੁਹਾਡੇ ਕਬੂਤਰ ਖੜ ਕੇ ਹੈ ਮੈਂ ਮੇਰੀ ਗੱਲ ਸੁਣਾ ਸਾਡੇ ਰੋਜ਼ ਮੁੰਡਾ ਬੈੱਡ ਛੱਡਣ ਜਾਂਦਾ ਉਹ ਹੈ ਸਨੌਰਕ ਨਹੀਂ ਜਾਂਦਾ ਤੜਕੇ ਤੂੰ ਲੱਗ ਜਾ ਨਾਲੇ ਤੈਨੂੰ ਘਰੇ ਬਹੁਤ ਕੰਮ ਕਾਰ ਹੋਣਗੇ ਉੱਥੇ ਤੂੰ ਵਗ ਜਾ ਉੱਥੇ ਮਾਸੜਾ ਕੋਈ ਨਾ ਵਗ ਜਾਂਦਾ ਮੈਂ ਚੀਲ ਚਾਚੇ ਵਾਲਾ ਲੈ ਜਾ ਮੈਨੂੰ ਕੰਮ ਹੈ ਮੈਂ ਤਾਂ ਬਈ ਸੁਨਾਮ ਜਾ ਕਹਿਣਾ ਕੰਮ ਨੇ ਉੱਥੇ ਇੱਕ ਦੋ ਮੈਂ ਤਾਂ ਸੁਨਾਮ ਜਾ ਕਹਿਣਾ ਵੀਰੇ ਕੰਮ ਨੇ ਇੱਕ ਦੋ ਯਾਰ ਨਹੀਂ ਤਾਂ ਦੇ ਦਾਂਗਾ ਆ ਲੈ ਜਾ ਭਾਲਾ ਮੇਰੇ ਵਾਲਾ ਸਾਈਕਲ ਜਾ ਲੈ ਜਾ ਦੋਵੇਂ ਮੌਜ ਨਾਲ ਬਹਿ ਕੇ ਵਗ ਜਾਓ ਪੀਪਾ ਰੱਖ ਲਿਓ ਪਿੱਛੇ ਹੈ ਦੋ ਦਿਨ ਲੱਗਣਗੇ ਤੇਰੇ ਸਾਈਕਲ ਤੋਂ ਯਾਰ ਤੂੰ ਦੇ ਦੇ ਯਾਰ ਰੀਸ ਕਰਾਇਆ ਤਾਜ਼ਾ ਤਾਜ਼ਾ ਓ ਚੈਨ ਖੜਕਦੀ ਆ ਦੇ ਤਾਂ ਦਿੰਦਾ ਤੈਨੂੰ ਮੋਟਰਸਾਈਕਲ ਡਿੱਗ ਪਾਉਂਗੇ ਯਾਰ ਮੈਂ ਸਮਰਾ ਲੂੰਗਾ ਭਜੰਗੀ ਮਿਸਤਰੀ ਤੋਂ ਆੜੀ ਨਹੀਂ ਯਾਰ ਦੇ ਦੇ ਯਾਰ ਤੂੰ ਤਾਂ ਮੈਨੂੰ ਪਤਾ ਬਹਾਨੇ ਲਾਉਣਾ ਯਾਰ ਓ ਯਾਰ ਲੈ ਬਿਸਕੁਟ ਕਰਾ ਕੇ ਲੈ ਆਉਂਗਾ ਬਿਸਕੁਟ ਬਿਸਕੁਟ ਨਹੀਂ ਹੈਗੇ ਤਾਂ ਮੇਰਾ ਜੀਜੇ ਦੀ ਮੰਮੀ ਦੀ ਪੰਜੀਰੀ ਆ
नुकसान हो जू तेरा डिग पेगा तू सट फेट लगू चलाया नहीं यार कोई मरागा चलाना नहीं बात चलाऊंगा तेन चलाना यार जीजा तेरा उधर लंघ जाओ घरे पापा कहना चरण नाले मेरी भैन कणक गड्डी ढोल चो कर तू ते बस चढ़ जाओ बहुत बसा जाने पक्की गल आथने आ गई साढ़े सरदा नहीं एक मोटरसाइकिल है सन्नी कानू मेरा साला चरण उगनी जाऊ भागू के पौ चार मिनट लगा जाना पता भी गए हुए ने बहुत लो चढ़ाए लंगड़ा जा कपड़े धोते हां कपड़े तो मैं सारे धोते तो चार कपांडे रहिंदे ने ओ मैं मांज दी बस चंगा करया भैने तू आ गई आ फड़ मर जा नहीं मैं तो कंधा फड़ फड़ के तुरदियां बाली औखी आ तेरे करके आ गई मैं हां कल्ली औखी हुंदी होगी ਇਹ ਕਾਦੀ ਦਵਾਈ ਹੈ ਇਹ ਤਾਂ ਭੈਣੇ ਮੇਰੀ ਦੇਸੀ ਦਵਾਈ ਚੱਲਦੀ ਆ ਤੇ ਮੈਂ ਤੈਨੂੰ ਇੱਕ ਗੱਲ ਪੁੱਛਾਂ ਗੁੱਸਾ ਤਾਂ ਨਹੀਂ ਕਰਦੀ ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤਾਂ ਸਾਲ ਹੋ ਗਏ ਚੱਲ ਪਾਣੀ ਪੀ ਲੈ ਪਹਿਲਾਂ ਤੇ ਫਿਰ ਬਾਲੀ ਕੋੜੀ ਦਵਾਈ ਆ ਕੋਈ ਦਿਨ ਦੁਨ ਨਹੀਂ ਟੱਪੇ ਕੋਈ ਦਵਾਈ ਦਵੂਈ ਖਾਣੀ ਹੈ ਭੈਣੇ ਹਲੇ ਰੱਬ ਦੀ ਨਿਗਾਹ ਨਹੀਂ ਸਿੱਧੀ ਬਸ ਜਦੋਂ ਸਿੱਧੀ ਹੋ ਗਈ ਫਿਰ ਹੋ ਜੂ ਸਭ ਕੁਛ ਚੱਲ ਕੋਈ ਨਾ ਕਰੂਗਾ ਪਰਮਾਤਮਾ ਭਲਾ ਚੱਲ ਮੈਂ ਮਾਂਜਦਾ ਫਿਰ ਭਾਂਡੇ ਆਹੋ ਤੂੰ ਦੇਖ ਲਈ ਮੜ ਜਾ ਭਾਂਡੇ ਭੁੰਡੇ ਮਾਂਜ ਕੇ ਮਾਂਜ ਆ ਮੈਨੂੰ ਫੜਾ ਦੇ ਗਲਾਸ ਮੈਂ ਰੱਖ ਲਾ ਚੱਲ ਤੂੰ ਪੈ ਜਾ ਆਰਾਮ ਕਰ ਲੈ ਮੈਂ ਕਰ ਦੂੰ ਸਾਰਾ ਕੰਮ ਪੈ ਜਾ ਮਾਤਾ ਰਾਣੀ ਦੇ ਕੋਲੇ ਘਰ ਆ ਉੱਥੇ ਮਾਤਾ ਰਾਣੀ ਦੇ ਕੋਲੇ ਦੱਸ ਦੇ ਉਹਨੇ ਆ ਬੰਦੇ ਖੜੇ ਨੇ ਬੰਦੇ ਨੇ ਪਹਿਲਾਂ ਨਹੀਂ ਆਏ ਆ ਕੇ ਗਏ ਦੁਬਾਰੇ ਨਹੀਂ ਆਏ ਅਸੀਂ ਭਾਈ ਸਾਹਿਬ ਸਰਜੀਤ ਕੌਰ ਕੇ ਜਾਣੇ ਜੀ ਸਰਜੀਤ ਕੌਰ ਕਿਹੜੇ ਜੀ ਭਾਈ ਜੀ ਜੀਤ ਕੌਰ ਉਹ ਜਿਹੜੀ ਆਪਣੇ ਆਂਗਣਵਾੜੀ 'ਤੇ ਮਾਸਟਰ ਨਹੀਂ ਲੱਗੀ ਹੈ ਜੀ ਕਿਹੜੀ ਸਰਜੀਤ ਕੌਰ ਹੈ ਡਾਕਟਰ ਸਾਹਿਬ ਨਾ ਕੁੜੀ ਪੁਲਿਸ 'ਚ ਲੱਗੀ ਹੈ ਇਹਨਾਂ ਦੀ ਜੀ ਮੁੰਡਾ ਬੈਲੀ ਜਾ ਬੈਲੀ ਜਾ ਗੋਪੀ ਟੀਨਾ ਟੀਨਾ ਹਾਂ ਜੀ ਹਾਂ ਗੋਪੀ ਆ ਮੁੰਡੇ ਦਾ ਨਾਮ ਜੀ ਤੁਸੀਂ ਕਿੱਥੋਂ ਜੀ ਮੈਂ ਤਾਂ ਜੀ ਸ਼ਾਦਲੀ ਤੋਂ ਜੀ ਪ੍ਰਾਹੁਣਾ ਉਹਨਾਂ ਦਾ ਵਿਆਹ ਹੋਇਆ ਅੱਛਾ ਅੱਛਾ ਜੀ ਮੈਂ ਜੀ ਉਹਨਾਂ ਦਾ ਕਨੇਡਾ ਪ੍ਰਾਹੁਣਾ ਜੀ ਠੀਕ ਹੈ ਜੀ ਕੀ ਨਾਮ ਦੱਸੇ ਸਨੇ ਹੁੰਦੇ ਜੀ ਟੀਨਾ ਜੀ ਟੀਨਾ ਮੰਮੀ ਜੀ ਦਾ ਨਾਮ ਟੀਨਾ ਜੀ ਟੀਨਾ ਜੀ
ਕਿੱਧਰ ਜੇ ਘਰ ਆ ਭਲਾ? ਵਾ ਮਾਤਾ ਰਾਣੀਆਂ ਤੋਂ ਮੁੜ ਕੇ ਹੀ ਪੀਲਾ ਜਿਹਾ ਗੇਟ ਆਊਗਾ ਉਹੀ ਹੈ। ਹੁਣ ਕਿੱਧਰ ਮੁੜੀਏ ਜੀ ਅਸੀਂ? ਹੁਣ ਤੁਸੀਂ ਮਾਤਾ ਰਾਣੀਆਂ ਕਣੀ ਮੁੜ ਜਾਓ, ਮਾਤਾ ਰਾਣੀਆਂ ਦੇ ਨਾਲੇ ਬਸ ਮੁੜੀਏ ਕਿ ਐ ਮੁੜੀਏ ਜੀ ਖੱਬੇ ਮੁੜ ਜਾਓ ਮਾਤਾ ਰਾਣੀਆਂ ਕਣੀ। ਅੱਛਾ ਚਲੋ ਚੰਗਾ ਜੀ ਧੰਨਵਾਦ। ਚੱਲ ਭਾਈ ਪਹਿਲੀ ਘਰ ਆ ਜੀ। ਹਾਂ ਪੀਲੇ ਜਿਹੇ ਗੇਟ ਵਾਲਾ ਘਰ ਹੈ। ਸਾਲੇ ਚੌਦੇ ਬਣੇ ਨੇ ਸਰਜੀਤ ਕੌਰ ਦੇ, ਤੁਸੀਂ ਸਿੱਧਾ ਕਹੋ ਟੀਨਾ ਦੇ ਜਾਣਾ। ਦਰਵਾਜ਼ੇ ਚ ਬੰਦੇ ਬੈਠੇ ਹੁੰਦੇ ਨੇ, ਆ ਪੂਰੇ ਟਾਈਮ ਨੂੰ ਖਾੜੀ ਆ ਜੀ, ਫੇਰ ਨੀ ਟਾਈਮ ਮਿਲਣਾ, ਬੰਦੇ ਤੇ ਬੰਦਾ ਚੜਿਆ ਰਹਿੰਦਾ। ਮੈਂ ਤਾਂ ਤੈਨੂੰ ਕਿਵੇਂ ਨਾ ਕਿਵੇਂ ਮਿਲ ਹੀ ਲੈਂਦੀ ਹਾਂ, ਤੈਨੂੰ ਆਪ ਨੂੰ ਵੀ ਪਤਾ। ਤੇਰੇ ਕੋਲ ਹੀ ਆਇਆ ਸੀ ਆ ਚਰਨ ਉਹਨੇ ਆ ਕਵਾਰ ਲਈ, ਕਹਿੰਦੀ ਆ ਤੁਪਕੇ ਜੇ ਗਿਰੀ ਜਾਂਦੀ ਦੀ ਇੱਥੋਂ। ਆਹ ਵਾ ਚੂੜੀ ਕੱਸਦਾ ਦਾ ਵਾ ਵੀਰਿਆ, ਚੂੜੀ ਸਵਾਰ ਕੇ ਕੱਸਦੀ, ਹਲੇ ਤਾਂ ਰੇਚੇ ਪਾਇਆ ਦੀ ਮਸੜਾ ਤੂੰ ਆ ਗਿਆ, ਕੱਸ ਦੂ ਕੋਈ ਨਾ ਪੈਦਾ ਸੁਦਾ ਲਾ ਕੇ ਹੋਰ ਵਧੀਆ। ਹਾਂ ਪੂਰਾ ਵਧੀਆ। ਅਜਾ ਬੜਾ ਤੇਰੇ ਕੋਲ ਹੀ ਆਇਆ ਦੀ ਹੈ। ਅੱਛਾ ਆਪਣਾ ਭਾਇਆ ਉੱਥੇ ਕੰਮੀ ਗਏ ਮੋੜ ਤੇ ਖੇਤ ਵਾਲੇ ਪਾਸੇ, ਹਾਂ ਆ ਕਬੂਤਰ ਗਿਰਿਆ ਪਿਆ, ਮਾ ਮਸੜ ਨੂੰ ਦੱਸ ਗਿਆ ਮਾ। ਕਿਹੜਾ ਕਬੂਤਰ ਵੀਰਿਆ? ਉਹ ਪਾਇਆ ਉਹ ਕਾਲਾ ਜਿਹਾ ਹੁੰਦਾ ਗੋਲਾ, ਉਹ ਦੁਰ ਫਿੱਟੇ ਮੂੰਹ ਦਾ ਕਿ ਮੈਂ ਸਿਰ ਚ ਮਾਰਨਾ ਮਤਾ ਹੋ ਲੈਣਾ ਤੇ ਲਾਲ ਰਸਤਾ। ਜਾ ਓਏ ਮਾਸੜਾ ਕਰਤੀ ਹੋਈ ਗੱਲ। ਹਾਂ ਇਹ ਪਾਇਆ ਦੇ ਯਾਰ ਚਿੱਟੇ ਜੇ ਕਬੂਤਰ ਦਾ ਮੂੰਹ ਥੱਕ ਜਾਂਦੇ ਨੇ, ਗਿਰ ਜਾਂਦੇ ਨੇ, ਐੜੇ ਗੋਲੇ ਜੇ ਉਹਦੇ ਰਹਿ ਨਹੀਂ ਸਕਦੇ। ਹੈ ਲਾਲ ਰਸਤਾ ਤਾਂ ਪੂਰੀ ਡਾਰੀ ਮਾਰਦਾ ਪੂਰੀ। ਓ ਮਾਸੜਾ ਆ ਬਹੁਤ ਵਧੀਆ ਚੀਜ਼ ਆ ਉਹ, ਤੂੰ ਚੱਕ ਲੈ ਜਾ ਭਾਜਾ ਤਾਂ ਚਿੱਟਾ ਲੈਣਾ, ਰੰਗ ਕਰ ਦਾਂਗੇ ਉਹਦੇ ਪੂਛ ਤੇ ਲਾਲ ਰੰਗ ਮਾਰ ਦੀ, ਮੈਂ ਲਿਆ ਤੂੰ ਰੰਗ। ਠੀਕ ਆ ਕਿੱਥੇ ਜੀ? ਆਪਣਾ ਕੰਬੀ ਵਾਲਾ ਖੇਤ ਹੈ, ਉਹ ਖੇਤ ਐ ਮੋੜ ਮੁੜਦਾ ਜਿਹੜਾ ਖੂੰਜੇ ਚ ਪਿਆ ਖੂੰਜੇ ਚ। ਚੂੜੀ ਪੈਦਾ ਸਬੂਦਾ ਲਾ ਕੇ ਕਸਾ ਕੇ ਫਿਕਰ ਨਾ ਕਰ। ਉਹ ਕੁਛ ਨੀ ਹੁੰਦਾ ਬਾਊਲ ਆਇਆ ਤਾਂ ਇਹਨੂੰ ਕੀ ਪਤਾ ਲੱਗਦਾ ਹੈ। ਮਸਾ ਦਾ ਟਾਈਮ ਮਿਲਿਆ ਭੈਣ ਦੀ ਬਣਾ ਗਿਆ ਭਾਗੂ ਨੀ ਕਰੇ ਪੈਰ ਕੱਟ ਦਿੰਦਾ ਹੈ। ਚੱਲ ਖੋੜਾ ਵਾ ਕਬੂਤਰ ਲੈ ਕੇ ਆਉਣਾ ਗੋਲਾ ਕਬੂਤਰ ਪਿਆ, ਮੈਂ ਉਹਨੂੰ ਛੱਡਣ ਆਇਆ ਸੀ ਉੱਥੇ ਕੱਲਾ ਫਿਰਦਾ ਸੀ। ਕੋਈ ਨਾ ਭਾਈ ਬਹਿ ਜਾ ਨਾ, ਹਾਂ ਬਸ ਆ ਰਹਿ ਗਏ ਹੁਣ ਮੈਂ ਸਾਫ਼ ਕਰ ਦੂੰਗੀ। ਨਾਲੇ ਗੱਲ ਸੁਣ ਮੇਰੀ, ਆ ਵੀਰੇ ਨੂੰ ਬਾਹਲਾ ਮੂੰਹ ਨਾ ਲਾਇਆ ਕਰ, ਮੈਂ ਤਾਂ ਇਹਨੂੰ 2.5-3 ਸਾਲ 'ਚ ਕਦੇ ਚੁੱਲ੍ਹੇ ਮੂਹਰੇ ਨਹੀਂ ਖੜਨ ਦਿੱਤਾ, ਇਹ ਬਾਹਲਾ ਬੰਦਾ ਵਧੀਆ ਨਹੀਂ ਹੈਗਾ, ਮੈਨੂੰ ਤਾਂ ਹਰਾਮੀ ਲੱਗਦਾ। ਜਾਂ ਨਾਲੇ ਸੜ ਕਰਕੇ ਆ ਗਿਆ। ਚੱਲ ਕੋਈ ਨਾ ਆ ਗਿਆ ਹੁਣ ਠੀਕ ਆ, ਐਂ ਕਰ ਚਾਹ ਬਣੀ ਪਈ ਆ ਉਹੀ ਮਾਰੀ ਦੇ ਮੱਥੇ ਗਰਮ ਕਰਦੇ ਜਾ। ਚੱਲ ਮੈਂ ਫੜਾ ਦਿੰਦੀ ਹਾਂ, ਕੋਈ ਨਾ ਤੂੰ ਆਰਾਮ ਕਰ ਲੈ, ਮੈਂ ਦੇ ਦਿੰਦੀ ਹਾਂ ਚਾਹ। ਚੱਲ ਠੀਕ ਆ ਦੇ ਦੇ। ਤੂੰ ਤਾਂ ਪਿਛਲੇ 2.5-3 ਸਾਲਾਂ 'ਤੇ ਜਾਣਦੀ ਹੈ, ਮੈਂ ਤੈਨੂੰ ਪੂਰੇ 20 ਸਾਲਾਂ ਤੋਂ ਜਾਣਦੀ ਹਾਂ। ਆਏ ਹਾਏ
ਥੱਕ ਗਈ ਮੈਂ ਤਾਂ ਉੱਥੋਂ ਤੱਕ ਜਾਂਦੀ ਕਿਹੜਾ ਦੁਕਾਨ ਨੇੜੇ ਹੈਗੀ ਮੰਮੀ ਕਿੱਥੇ ਗਈ ਸੀ ਨਹੀਂ ਮੈਂ ਦੱਸਦੀ ਆ ਕੇ ਗਈ ਕਿੱਥੇ ਸੀਗੀ ਫਿਰਦੀ ਆ ਮੈਂ ਆਖਿਆ ਪਰੌਣੇ ਆਉਣਗੇ ਵੀ ਚੱਲ ਮੈਂ ਬਿਸਕੁਟ ਹੀ ਲਿਆਵਾਂ ਤਾਂ ਬਿਸਕੁਟ ਲੈਣ ਗਈ ਸੀ ਤੇ ਮੈਂ ਤੈਨੂੰ ਦੱਸਾਂ ਹਾਂਜੀ ਇੱਕ ਗੋਪੀ ਨੇ ਆ ਚੱਪਲਾਂ ਲੈਤੀਆਂ ਇਹਨਾਂ ਦੇ ਤਾਂ ਮੇਰੇ ਕੋਕੇ ਚੁੱਭ ਗਏ ਇੱਥੇ ਛਾਲੇ ਹੋ ਰਹੇ ਨੇਗੇ ਪੰਗਾ ਪਵਾਤਾ ਤੂੰ ਤਾਂ ਮੰਮੀ ਤੇਰਾ ਜਵਾਈ ਆ ਰਿਹਾ ਇੰਨਾ ਕੁ ਤਾਂ ਬਣਦਾ ਨਹੀਂ ਫਿਰ ਕੀ ਸੀ ਜਮਾਈ ਕੀ ਕਹਿੰਦਾ ਸੀ ਉਹਨੂੰ ਪਤਾ ਹੀ ਆ ਵੀ ਘਰੇ ਬੁੜੀਆਂ ਚੱਪਲਾਂ ਪਾਉਂਦੀਆਂ ਨੇਗੀਆਂ ਮੰਮੀ ਆਪਣੀ ਟੌਰ 'ਚ ਫਰਕ ਪੈਂਦਾ ਨਹੀਂ ਟੌਰ 'ਚ ਕਾਹਦਾ ਫਰਕ ਪੈਂਦਾ ਜਿਉਂਦਾ ਰਹਿ ਪੁੱਤ ਰੱਬ ਵੱਡੀ ਸਾਰੀ ਉਮਰ ਕਰੇ ਠੀਕ ਪਹੁੰਚ ਗਏ ਪੁੱਤ ਹੋਰ ਤੰਦਰੁਸਤ ਸੀ ਹਾਂ ਪੁੱਤ ਤੰਦਰੁਸਤ ਹੈ ਸਤਿ ਸ਼੍ਰੀ ਅਕਾਲ ਪੁੱਤ ਹੋਰ ਠੀਕ ਪਹੁੰਚ ਗਿਆ ਫਿਰ ਅਸੀਂ ਕੋਈ ਗੋਪੀ ਦਾ ਘਰ ਪੁੱਛਿਆ ਗੋਪੀ ਦੇ ਘਰ ਜਾਣਦੇ ਨੇ ਕੀ ਫਿਰ ਅਸੀਂ ਤੁਹਾਡਾ ਨਾਂ ਲੈਤਾ ਅੱਛਾ ਕੀ ਨਾਂ ਲੈਤਾ ਫਿਰ ਤੇ ਆਪਣਾ ਘਰ ਸੁੱਖ ਨਾਲ ਖੁੱਲਾ ਹੈਗਾ ਪਾਣੀ ਵੀ ਕਿਉਂ ਜੀਜਾ ਮੰਦਰ ਪੂਰੀ ਆ ਜਾ ਪਾਣੀ ਓਹੋ ਬੁਰਾ ਹਾਲ ਹੋ ਰਿਹਾ ਜੀ ਮੇਰੇ ਤਾਂ ਰੋਟੀ ਨੀ ਲੰਘੀ ਉਹ ਦਿਨ ਜਿੱਦ ਦੇ ਭਾਬੀ ਜੀ ਸਿਹਤ ਠੀਕ ਹੈ ਤੁਹਾਡੀ ਜੀ ਸਿਹਤ ਤਾਂ ਠੀਕ ਹੈ ਫਸਲ ਵਾੜੀ ਬਥੇਰੀ ਆ ਸੰਗੀ ਫਸਲ ਵਾੜੀ ਤਾਂ ਹੁਣ ਮੀਂਹ ਮੂਜਾ ਪੈ ਗਿਆ ਬੱਲੀਆਂ ਟੁੱਟ ਗਈਆਂ ਸੋਹਣੀ ਤਾਂ ਬਥੇਰੀ ਹੋਈ ਸੀ ਹਾਂ ਸੋਹਣੀ ਤਾਂ ਬਹੁਤ ਆ ਜੀ ਫਸਲ ਹੁੰਦਾ ਗੁਲਾਬੀ ਗੁਲਾਬੀ ਹੋਈ ਪਈ ਜੀ ਫਸਲ ਨਾ ਪੁੱਤ ਗੁਲਾਬੀ ਨੀ ਹੋਈ ਫਸਲ ਮੀਂਹ ਨਾਲ ਹੋ ਗਈ ਨਾ ਜੀ ਹਾਂ ਟੁੱਟ ਗਈਆਂ ਬੱਲੀਆਂ ਗੁਲਾਬੀ ਤਾਂ ਹੁਣ ਉਹ ਜੀ ਸੁਨਹਿਰੀ ਜੀ ਜਨਮ ਦਿਨ ਵਧੀਆ ਮਨਾਇਆ ਸੁਨੇ ਜੀ ਜਨਮ ਦਿਨ ਜਨਮ ਦਿਹਾੜਾ ਜੀ ਕਿਹੜਾ ਜਨਮ ਦਿਹਾੜਾ ਪੁੱਤ ਉਹ ਕੁਛ ਨੀ ਮੰਮੀ ਉਹ ਸੈਲੀਬ੍ਰੇਸ਼ਨ ਬਰਥਡੇ ਸੈਲੀਬ੍ਰੇਸ਼ਨ ਦੀ ਗੱਲ ਕਰਦੇ ਅੱਛਾ ਤੁਸੀਂ ਚਾਹ ਬਣਾ ਲਓ ਚੱਲ ਮੈਂ ਚਾਹ ਬਣਾਉਣੀ ਆ ਪੁੱਤ ਤੁਸੀਂ ਬੈਠੋ ਗੱਲਾਂ ਕਰੋ ਤੁਸੀਂ ਤੁਸੀਂ ਚਾਹ ਬਣਾ ਲਓ ਆ ਲੈ ਜਿਓ ਲਿਆ ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਮੰਮੀ ਜੀ ਅਪਸੈਟ ਹੋ ਜਾਂਦੇ ਨੇ ਕਿ ਤਾਂ ਮੈਨੂੰ ਮੇਰੇ ਸਾਲੇ ਤੁਹਾਡੀਆਂ ਬਿਮਾਰੀਆਂ ਨਹੀਂ ਪਤਾ ਲੱਗਦਾ ਕਿਹੜੀਆਂ ਕਿਹੜੀਆਂ ਹਿੰਦੀ ਜੀ ਦੀ ਬਿਮਾਰੀਆਂ ਗਣਾਈ ਜਾਂਦੇ ਹੋ ਉਹ ਪੌਮੀ ਟੋਨ ਜਾ ਕੇ ਦਿੰਦੇ ਹੋ ਜਾਂਦਾ ਮੈਨੂੰ ਇਹ ਪਤਾ ਨਹੀਂ ਕਿਹੜਾ ਸੈਟ ਫੈਕਟਰ ਕੀ ਮੈਂ ਦੱਸਦੀ ਹਾਂ ਤੁਹਾਨੂੰ ਜਦੋਂ ਦੇ ਡੈਡੀ ਗਏ ਨੇ ਨਾ ਦੁਨੀਆ ਤੋਂ ਉਦੋਂ ਦੇ ਮੰਮੀ ਕੋਈ ਵੀ ਖੁਸ਼ੀ ਬਰਦਾਸ਼ਤ ਨਹੀਂ ਕਰ ਪਾਉਂਦੇ ਠੀਕ ਹੈ ਹੁਣ ਮੰਮੀ ਜੀ ਕੋਲੇ ਕੋਈ ਗੱਲ ਨਹੀਂ ਕਰਨੀ ਚੰਗਾ ਠੀਕ ਪੰਜੀਰੀ ਲਿਆਤੀ ਆ ਭਾਬੀ ਅਸੀਂ ਮੰਮੀ ਖਾਤਰ ਆ ਲੈ ਆਹ ਦੇਖੋ ਪੰਜੀਰੀ ਲੈ ਕੇ ਆਇਆ ਮੈਂ ਮੰਮੀ ਜੀ ਵਾਸਤੇ ਜਨਮ ਦਿਹਾੜੇ ਵਾਸਤੇ ਦੇਖਾ ਤੂੰ ਆਪੇ ਬੋਝ ਕੇ ਜੀ ਦੇਦੀ ਅੰਦਰ ਠੀਕ ਆ ਹੁਣ ਜਨਮ ਦਿਹਾੜੇ ਵਾਲੀ ਗੱਲ ਨਾ ਕਰਿਓ ਚੰਗਾ ਦੇਸੀ ਘਿਓ ਦੀ ਪੰਜੀਰੀ ਹੈ ਚੰਗਾ ਇਕੱਲੇ ਮੰਮੀ ਜੀ ਖਾ ਲੈਣਗੇ ਇਹ ਠੀਕ ਹੈ ਕੀ ਲਿਆਂਦਾ ਮੰਮੀ ਪੰਜੀਰੀ ਹੈ ਚੱਲ ਅੰਦਰ ਚੱਲ ਮੇਰੀ ਗੱਲ ਸੁਣ ਓਏ ਬੌਲੀਆ ਮਰੀ ਜਨਾ ਮੇਰੇ ਸਾਲ ਦੇ ਮਾ ਖੌਸੜਾ ਮਨੂੰ ਕੱਢ ਕੇ ਫਿਰ ਮੇਰੀ ਕਿਹੜਾ ਰਿਸ਼ਤੀ ਕਰਾਈ ਜਨਾ ਤੂੰ ਕੀ ਬੇਇੱਜ਼ਤੀ ਕਰਾ ਦੀ ਤੇਰੀ ਮੇਰੀ ਮੋਟਰਸਾਈਕਲ ਘਮਾਉਣ ਪੈਂਦਾ ਇੱਥੇ ਕੋਈ ਐਵਰੇਜ ਕਿਸ ਲੱਗੀ ਆ ਐਵਰੇਜ ਵੱਧ ਦਿੰਦਾ ਏ ਨਾਲੇ ਮੇਰੇ ਕਿਹੜਾ ਉਹ ਨਹੀਂ ਰਿਸ਼ਤੇਦਾਰ ਨਹੀਂ ਹੈਗੇ ਅੱਧਾ ਮੇਰਾ ਵੀ ਆ ਗਈ ਹਾਏ ਹਾਏ ਬੀਬੀ ਆ ਗਈ ਚਾਹ ਕਰੇ ਆਈ ਪੁੱਤ ਮੈਂ ਠੀਕ ਹੈ ਜੀ ਠੀਕ ਹੈ ਹਾਂ ਹੋਰ ਮੰਮੀ ਜੀ ਠੀਕ ਹੈ ਸਾਰਾ ਕੁਝ ਕੀ ਦੇਖਾਂ ਦੱਸਾਂ ਇੱਕ ਤਾਂ ਮੋਬਾਈਲ 'ਚ ਪੈਸੇ ਨਹੀਂ ਹੈਗੇ ਨਹੀਂ ਮੈਂ ਤੁਹਾਨੂੰ ਫੋਨ ਕਰਕੇ ਪੁੱਛ ਲੈਂਦੀ ਅੱਛਾ ਹਾਂ ਕੋਈ ਨਾ ਤੁਸੀਂ ਮੈਨੂੰ ਕਹਿੰਦੇ ਇੱਥੇ ਮੈਂ ਪਵਾਉਂਦਾ ਜੀ ਹੈ ਚਲ ਕੋਈ ਨਹੀਂ ਪੁੱਤ ਹੁਣ ਪਵਾ ਲਾਂਗੇ ਕੋਈ ਨਾ ਤੁਸੀਂ ਫਿਕਰ ਨਾ ਕਰਿਆ ਕਰੋ ਹੋਰ ਆ ਕੀ ਕਰੀ ਜਾਂਦਾ ਪੁੱਤ ਕੋਈ ਨਾ ਮੈਂ ਬੌਲਾ ਨੀ ਹੈਗਾ ਜੀ ਕੋਈ ਵੀ ਇਹ ਤਾਂ ਸਾਡੀ ਘਰ ਦੀ ਗੱਲ ਆ ਜੀ
ਨਹੀਂ ਪੁੱਤ ਜਿਹੜਾ ਪਾਣੀ ਡੋਲਣਾ ਚਿੱਟੇ ਕੱਪੜੇ ਸਾਰੇ ਆ ਦੇਖ ਅਗਲਾ ਕਹਿੰਦਾ ਪ੍ਰਾਹੁਣੇ ਦੇ ਜੁੱਤੀ ਲਿਬੜੀ ਪਈ ਆ ਨਾ ਜੀ ਨਾ ਤਾਂ ਅਸੀਂ ਕਿਹੋ ਕਰ ਹੋਰ ਮੰਮੀ ਜੀ ਫਿਰ ਠੀਕ ਠਾਕ ਸਾਰਾ ਕੁਛ ਠੀਕ ਆ ਪੁੱਤ ਤੁਸੀਂ ਮੱਥਾ ਟੇਕਣ ਨੂੰ ਕਹਿੰਦੇ ਉੱਥੇ ਔਰ ਗਏ ਸੀਗੇ ਮੈਂ ਨਹੀਂ ਗਈ ਹੈ ਮੱਥਾ ਟੇਕਣ ਮੰਮੀ ਉਹ ਸੰਤਾਂ ਦੇ ਡੇਰੇ ਦੀ ਗੱਲ ਕਰਦੇ ਨੇ ਅੱਛਾ ਗਈ ਸੀ ਪੁੱਤ ਗਈ ਸੀਗੇ ਉੱਥੇ ਤਾਂ ਗਈ ਸੀ ਹਾਂ ਤੇ ਬਾਕੀ ਮੈਂ ਵੀ ਸਾਡੇ ਜੱਸੇ ਨੂੰ ਕਹਿ ਦੀ ਸਾਡਾ ਜੱਸਾ ਗਿਆ ਸੀਗਾ ਨਾ ਉੱਥੇ ਅੱਛਾ ਉੱਥੇ ਕਪੈਨ ਤੇ ਗਿਆ ਸੀਗਾ ਅੱਛਾ ਮੈਂ ਕਿਹਾ ਮੈਂ ਜੱਸੇ ਜਿੱਥੇ ਵੀ ਮੱਥਾ ਮੰਮੀ ਜੀ ਕਹਿੰਦੇ ਤੇ ਕਿੰਨੇ ਨੇ ਉਹ ਵੀ ਹੁਣ ਮੱਥਾ ਟੇਕੀ ਗੁੱਟ ਗੱਟ ਧਰ ਕੇ ਪੁੱਤ ਉੱਥੋਂ ਤਾਂ ਮਨ ਦੀ ਤਮੰਨਿਆ ਪੂਰੀ ਹੁੰਦੀ ਹੈ ਅੱਛਾ ਤੁਸੀਂ ਸੁੱਖ ਸੁੱਖ ਕੇ ਦੇਖਿਓ ਕਰ ਇੱਕ ਵਾਰੀ ਆਪਣੇ ਵਿਆਹ ਦੀ ਸੁਖਨਾ ਸੀਗੀ ਉਹ ਲੈ ਕੇ ਆਈ ਮੈਂ ਵੀ ਸੁਖੀ ਦੀ ਜੀ ਵੀ ਐ ਕਰਕੇ ਪੱਗ ਮਿਲ ਜੇ ਮੈਨੂੰ ਮੇਰੀ ਨਹੀਂ ਪੂਰੀ ਹੋਈ ਜੀ ਪੱਗ ਕਾਦੀ ਪੁੱਤ ਹੈ ਜੀ ਪੱਗ ਕਾਦੀ ਹੈਗੀ ਤੀ ਜੀ ਕਿਹਦੇ ਕੋਲੇ ਹਾਂ ਆ ਜਾਓ ਆਪਾਂ ਚਾਹ ਆਪਾਂ ਬੁਣਾ ਕੇ ਛੀਦੀ ਚੰਗਾ ਹਾਂਜੀ ਹੋਰ ਚਾਹ ਪਾਣੀ ਆਪਾਂ ਤੁਸੀਂ ਕੋਈ ਹੈ ਨਹੀਂ ਗਾ ਚਾਹ ਪਾਣੀ ਹਾਂਜੀ ਹੋਰ ਬਸ ਮੰਮੀ ਇਹ ਸੀ ਹੋਰ ਜਾਣਾ ਜੀ ਗੋਪੀ ਗਿਆ ਹੋਇਆ ਬਾਹਰ ਗੋਪੀ ਅੱਜ ਘਰੇ ਨਹੀਂ ਹੈਗਾ ਤੇ ਕੋਈ ਗੱਲ ਨਹੀਂ ਮੰਮੀ ਜੇ ਡਿੱਕਾ ਪੈਂਦਾ ਪੁੱਤ ਕੋਈ ਗੱਲ ਨਹੀਂ ਮੰਮੀ ਕੋਈ ਗੱਲ ਨਹੀਂ ਮੰਮੀ ਮਾੜੀ ਜੀ ਤੁਸੀਂ ਚਾਹ ਪਾਓ ਮੈਂ ਇੱਕ ਮਿੰਟ ਮੇਰਾ ਤੂੰ ਮੈਨੂੰ ਕਿਉਂ ਗਾਣਾ ਕਰਦਾ ਤੈਨੂੰ ਕੁਰਲੀ ਕਰੀ ਜੀ ਮੈਂ ਜਾਣ ਕੇ ਕੁਰਲੀ ਕਰੀ ਤੀ ਫਿਰ ਤੂੰ ਹਰਦਾ ਜੇ ਅੰਕਲ ਚੱਕੀ ਨਾ ਮੇਰੇ ਸਾਲਾ ਸਿਰ ਗੰਜਾ ਕਰ ਦੂ ਮਾਰ ਮਾਰ ਕੇ ਇੱਥੇ ਅੰਕਲ ਰੱਖੀ ਹੋਗੀ ਸੀਤੀ ਕਰ ਜਾਣਾ ਹੈਗਾ ਆਪਾਂ ਲਓ ਪੁੱਤ ਚਾਹ ਪੀ ਲਓ ਭੁਜੀਆ ਵੀ ਹੈ ਜੀ ਹਾਂ ਹਾਂ ਭੁਜੀਆ ਵੀ ਹੈ ਮੈਂ ਫੜ ਲੈਂਦੀ ਹਾਂ ਕੋਈ ਨਹੀਂ ਮੈਂ ਕੁਰਸੀ ਲਿਆਈ ਕੀ ਹੋ ਗਿਆ ਪੁੱਤ ਤੇਰੇ 12 ਵਜੇ ਤੁਸੀਂ ਦੱਸਿਆ ਜੀ ਇਹ 3 ਕੁ ਵਜੇ ਤੱਕ ਹੁੰਦਾ ਜੀ ਇਹ ਫਿਰ ਹਟ ਜਾਂਦਾ ਜੀ ਪੁੱਤ ਹੁਣੀ ਪੀ ਕੇ ਹਟੀਆਂ ਮੈਂ ਤਾਂ ਬਾਜ਼ਾਰ ਗਈ ਸੀ ਆਹ ਲੈਣ ਗੋਪੀ ਹੈ ਨਹੀਂ ਸੀ ਤਾਂ ਕਰਕੇ ਠੀਕ ਹੈ ਚਲੋ ਉਹ ਗੱਡੀ ਜੀ ਲੈ ਲਈ ਉਹਦੀਆਂ ਕਿਸ਼ਤਾਂ ਸਿਰ ਚੜ ਗਈਆਂ ਪੈਸੇ ਪੁੱਛਣ ਗਿਆ ਕਿਸੇ ਤੋਂ ਗੋਪੀ ਦੱਸੇ ਨਹੀਂ ਹੈ ਸੋ ਤੁਸੀਂ ਮੈਨੂੰ ਹੈ ਇੰਨਾ ਕੰਮ ਔਖਾ ਹੋਇਆ ਪਿਆ ਟਾਇਟ ਹੋ ਗਿਆ ਕੰਮ ਬਸ ਮੈਨੂੰ ਵੀ ਆਣ ਕੇ ਪਤਾ ਲੱਗਿਆ ਐ ਕਰੋ ਜੀ ਜਾ ਦੱਸਣ ਦੀ ਆਪਾਂ ਮੋਟਰਸਾਈਕਲ ਮੰਗ ਮਾਲੇ ਲੈਰੇ ਨਾਕਾ ਲੱਗ ਜਾਂਦਾ ਸੀਤੀ ਕਰੋ ਅੱਛਾ ਜਾ ਤੂੰ ਉਧਰ ਜਾ ਕੇ ਦੁਕਾਨ ਤੇ ਕੰਮ ਆ ਜਾ ਕਿਹੜਾ ਦੁਕਾਨ ਤੇ ਮੈਨੂੰ ਕੀ ਪਤਾ ਪਤਾ ਨਹੀਂ ਪੁੱਤ ਪੁੰਜੀਆਂ ਨੇ ਪੀਪੇ ਦੀਆਂ ਨਾ ਮੇਰੇ ਕੋਲ ਰਿਸ਼ਤੇਦਾਰੀ ਵੀ ਪਿਓਰ ਹੈ ਵੀ ਜਵਾਕ ਬਣਾਉਂਦੇ ਨੇ ਮੈਨੂੰ ਕੋਈ ਜਾਣੀ ਉਹ ਜਵਾਕ ਜੇ ਬੁਲਾਈ ਜਾਂਦੇ ਤਾਂ ਇੱਕੋ ਰਿਸ਼ਤੇਦਾਰ ਜਾਣਦਾ ਸਾਨੂੰ ਤੇ ਜਾ ਉਹ ਰਹੀ ਜਵਾਕ ਬੁਲਾਈ ਜਾਂਦੇ ਨੂੰ ਆਏ ਜੇ ਕੰਮ ਕਰੀ ਜਾਂਦਾ ਮਿੰਟ ਕ ਪਿੱਛੋਂ ਇਹ ਇਹਦੇ ਹੱਥ 'ਚ ਫਰਕ ਹੈ ਮੰਮੀ ਅੱਛਾ ਹਾਂ ਇਹਦੇ ਦਿਮਾਗ 'ਚ ਵੀ ਥੋੜਾ ਫਰਕ ਹੈ ਜਾਓ ਜੀ ਫਿਰ ਕੋਈ ਨਾ ਜੀ ਪੀਪੀ ਟੈਨਸ਼ਨ ਨਾ ਲਓ ਪ੍ਰਾਹੁਣੇ ਨੂੰ ਵੀ ਦੇ ਦੇ ਪੁੱਤ ਪ੍ਰਾਹੁਣ ਤਾਂ ਰੋਜ਼ ਹੀ ਖਾਂ ਬਹੁਤ ਭੜਕਾਈ ਨਹੀਂ ਜਦੋਂ ਬਿਸਕੁਟ ਜੀ ਮੈਂ ਆ ਮੜਾ ਤੁਸੀਂ ਖੋਲ ਲਓ ਇੱਕ ਵਾਰੀ ਅੱਛਾ ਹਾਂਜੀ ਮੈਂ ਇਹਨਾਂ ਨਾਲ ਗੱਲ ਕਰ ਲਵਾਂ ਸਰਬੀ ਪੁੱਤ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਤੇਰੇ ਕੋਲ 500 ਰੁਪਇਆ ਹੈਗਾ ਗਾ ਕੀ ਕਰਨਾ ਮੇਰੇ ਨਹੀਂ ਪੁੱਤ ਮੈਂ ਪ੍ਰਾਹੁਣੇ ਨੂੰ ਵੀ ਦੇਣਾ ਹੈ 150 ਉਹ ਨਾਲ ਆਇਆ ਮੁੰਡਾ ਉਹਨੂੰ ਵੀ ਦੇਣਾ ਪਊਗਾ ਮੇਰੀ ਤਾਂ ਇੰਨੀ ਜਾਨ ਔਖੀ ਹੈ ਤੈਨੂੰ ਮੈਂ ਕੀ ਦੱਸਾਂ ਮੇਰੇ ਕੋਲ ਤਾਂ 200 ਰੁਪਇਆ ਸੀ ਸਾਰਾ ਉਹਦਾ ਮੈਂ ਪੁੱਜ ਗਿਆ ਅਤੇ ਉਹ ਲਿਆ ਹੀ ਬਿਸਕੁਟਾ ਕੋਈ ਨਹੀਂ ਮੈਂ ਦਿੰਦੀ ਹਾਂ ਹਾਂ ਮੇਰੀ ਧੀ ਬਣ ਕੇ ਜਦੋਂ ਮੈਂ ਇੰਨਾ ਹੱਥ ਟਾਈਟ ਨਾ ਕਰਿਆ ਕਰੋ ਤੁਸੀਂ ਪੁੱਤ ਜਦੋਂ ਮੈਂ ਤੇਰੇ ਕੋਲ ਗਈ ਨਾ ਉਦੋਂ ਤੇਰੇ ਮੋੜ ਆਊਂਗੀ ਇੰਨੇ ਗੋਪੀ ਕਰੂਗਾ ਕਿਸੇ ਨਾ ਕਿਸੇ ਹਿੱਲਾ ਤੁਸੀਂ ਆਪਦੇ ਹੱਥ 'ਚ ਵੀ ਰੱਖਿਆ ਕਰੋ ਕੋਈ ਨਾ ਹੁਣ ਮੇਰਾ ਅਰਥ ਸਾਰ ਦੇ ਕੀ ਕੋ ਸੰਭੋ ਸੱਤੀ ਕਰੀ ਜੰਨੇ ਤੁਸੀਂ ਕੀ ਮੈਨੂੰ ਕੋਈ ਗੜਬੜ ਲੱਗਦੀ ਹੈ ਸੁੱਖ ਸੰਗ ਦਾ ਹਾਂਜੀ ਬਸ ਥੋੜਾ ਜਾ ਕੀ ਹੋ ਗਿਆ ਚਲ ਜਾ ਤੂੰ ਮੜਿਆ ਕੋਈ ਗੱਲ ਕਰ ਲੈ ਤੂੰ ਤੇ ਜਾ ਪੁੱਤ ਮੋਟਰਸਾਈਕਲ ਪੂੰਜ ਲੈ ਦੋ ਇੰਨੇ ਜਾ ਕੇ ਅਸੀਂ ਕੋਈ ਗੱਲ ਕਰ ਲਿਆ ਘਰ ਇੱਕ ਬਿਜਲਦਾਰੀ ਦੀ ਮੈਂ ਵੀ ਕਰ ਲੈਣਾ ਵਿੱਚ ਉਹ ਨਹੀਂ ਪੁੱਤ ਜਵਾਕਾਂ ਦਾ ਕੰਮ ਨਹੀਂ ਹੁੰਦਾ ਕੁਛ ਕੋਈ ਨਹੀਂ ਕੋਈ ਗੱਲ ਕਰਨੀ ਹੁੰਦੀ ਹੈ ਉੱਠ ਜਾ ਜਾ ਬਾਗ ਦਾ ਪੁੱਤ ਬਣ ਕੇ ਜਾ ਉੱਠ ਜਾ ਜਾ
ਬਾਈ ਦਾ ਪੁੱਤ ਬਣ ਕੇ ਕੀ ਗੱਲ ਗੱਲ ਦੱਸ ਹੁਣ ਦਿਲ ਦੀ ਕੀ ਹੈ ਇਹਨੂੰ ਕਿਉਂ ਲੈ ਕੇ ਆਏ ਹੋ ਨਾਲ ਤੁਸੀਂ ਓਏ ਹਿੰਟ ਪੈ ਗਿਆ ਬਾਈ ਦਾ ਪੁੱਤ ਮੋੜ ਸਰ ਪੁੰਝ ਲੈ ਕੋਈ ਨਾ ਪੂਰੇ ਖੜ ਜਾ ਕੀ ਗੱਲ ਹੋ ਗਈ ਹੈ ਕੁਛ ਨਹੀਂ ਹੋ ਮੰਮੀ ਦਾ ਹੱਥ ਬਹੁਤ ਟਾਈਟ ਹੋਇਆ ਪਿਆ ਅੱਛਾ ਗੱਡੀ ਕਰਕੇ ਹੈ ਤੇ ਉਧਰੋਂ ਵੀਰੇ ਦੇ ਕੇ ਸਕੂਲ ਤੇ ਪੈਸੇ ਲਾ ਕੇ ਕਾਫੀ ਮੈਂ ਤੈਨੂੰ ਇੱਕ ਗੱਲ ਦੱਸਾਂ ਸਿਆਣੇ ਕਹਿੰਦੇ ਨੇ ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ ਹੈ ਧੋਖਾ ਖਾ ਜਾਂਦਾ ਬੰਦਾ ਤੁਹਾਨੂੰ ਵੀਰ ਜੀ ਦਾ ਪਤਾ ਤਾਂ ਹੈਗਾ ਚਾਹ ਗੜੋ ਕਰੀ ਵੀ ਤੰਗ ਹੋਣਗੇ ਮੈਨੂੰ ਤਾਂ ਲੱਗਦਾ ਮਿੱਠਾ ਦਾ ਘੱਟ ਪੀ ਚਾਹ ਚ ਹੈ ਬਹੁਤ ਔਖਾ ਹੋਇਆ ਪਿਆ ਮੈਨੂੰ ਇੱਥੇ ਆਣ ਕੇ ਪਤਾ ਲੱਗਿਆ ਮੇਰੀ ਸੈਲਰੀ ਨਹੀਂ ਆਈ ਨਹੀਂ ਤੇ ਮੈਂ ਤਾਂ ਸੈਲਰੀ ਇੱਧਰ ਚੱਲ ਕੋਈ ਨਾ ਤੇਰੀ ਹੋਈ ਕਿ ਮੇਰੀ ਮਾਂ ਹੋਈ ਕੋਈ ਗੱਲ ਬਾਤ ਹੈ ਤੂੰ ਨਾ ਕਿੰਨੇ ਪੈਸੇ ਨਾ ਸਰ ਜੂਗਾ ਦੇ ਦੋ 10,000 ਰੁਪਏ ਬਸ ਮੈਂ ਕੀ ਬਣੂੰਗਾ ਮਹੀਨੇ ਤੱਕ ਫੇਰ ਕਹਿ ਦੇਣਗੇ ਦੱਸ ਚਾਹੀਦਾ ਹੈ ਖੜ ਜਾ ਮੈਂ ਤਾਂ ਹੋਰ ਕੰਮ ਵਾਸਤੇ ਲਿਆਏ ਸੀ ਪੈਸੇ ਜ਼ਮੀਨ ਲੈਣੀ ਤੀ ਗਹਿਣੇ ਕਿੱਲਾ ਕਾ ਤੂੰ ਐਂ ਕਰ 2,00,000 ਰੁਪਈਆ ਨਾਲ ਤਾਂ ਕਿਸ਼ਤਾਂ ਜਾਂ ਭਰ ਦਿਓ ਗੱਡੀ ਦੀਆਂ ਸਾਰੀਆਂ ਹੈਂ ਨਾਲੇ ਮੰਮੀ ਜੀ ਨੂੰ ਕਹਿ ਦੇ ਜਿੰਨੇ ਉਹ ਬਚਣਗੇ ਬੈਂਕ 'ਚ ਰੱਖ ਦੇ ਚੰਗਾ ਮਾੜੇ ਜਿਹਾ ਪੈਸੇ ਫੜਾ ਕੇ ਆ ਜਾਈਏ ਆਪਾਂ ਚੱਲੀਏ ਕਬੀਲਾ ਹੋਈ ਨਾ ਭੂੰਡੀਆਂ ਜਿਹਾ ਪੈਣ ਲੱਗ ਜਾਂਦੇ ਅੱਖਾਂ 'ਚ ਫਿਰ ਮੰਮੀ ਆ 2,00,000 ਰੁਪਈਏ ਹੈ ਨਹੀਂ ਮੈਂ ਮੁੜ ਜਾ 2,00,000 ਕਿੱਥੋਂ ਮੋੜੂੰਗੀ ਪੁੱਤ ਮੈਂ ਮੰਮੀ ਤੂੰ ਰੱਖ ਲਾ ਉਹ ਕਹਿੰਦੇ ਨੇ ਕਿ ਇੱਕ ਤਾਂ ਕਿਸ਼ਤ ਤਾਰ ਦਿਓ ਗੱਡੀ ਦੀ ਅੱਛਾ ਪੂਰੀਆਂ ਜਿਹੜੇ ਪੈਸੇ ਬਚੇ ਉਹ ਬੈਂਕ 'ਚ ਰੱਖ ਲਈ ਐਵੇਂ ਵੀਰੇ ਨੂੰ ਸਾਰਾ ਕੁਛ ਨਾ ਦੱਸੀ ਜਾਈ ਚੰਗਾ ਪੁੱਤ ਆ ਤਾਂ ਵਾਲਾ ਚੰਗਾ ਹੈ ਪ੍ਰਾਹੁਣਾ ਜਿਹਨੇ ਆਪਣੀ ਐਡੀ ਮਦਦ ਕੀਤੀ ਇੰਨੇ ਪੈਸੇ ਉਹ ਵੀ ਵਾਲਾ ਚੰਗਾ ਹੈ ਮਿੱਠੀ ਬਣ ਕੇ ਤਾਂ ਕੁਛ ਵੀ ਤੂੰ ਕਰਾ ਲਾ ਸਹੀ ਗੱਲ ਆ ਪੁੱਤੋ